ਕਹਿੰਦੇ ਨੇ ਕਿ ਕੋਈ ਮਹਾਨ ਬੰਦਾ ਜਦੋਂ ਚੰਦ ਵੱਲ ਇਸ਼ਾਰਾ ਕਰਦਾ ਤਾਂ ਜਿਹੜੇ ਮੇਰੇ ਵਰਗੇ ਮਾਤੜ ਸਮਝ ਵਾਲੇ ਬੰਦੇ ਹੁੰਦੇ ਨੇ ਉਹ ਉਹਦੀ ਉਂਗਲੀ ਵੱਲ ਦੇਖੀ ਜਾਂਦੇ ਨੇ। ਸਾਨੂੰ ਗੁਰੂ ਮਹਾਰਾਜ ਦੀ ਇਹ ਮਹਾਨ ਦੇਣ ਗੁਰਬਾਣੀ ਸੰਗੀਤ ਉਹੋ ਜਿਹੀ ਹੀ ਦੇਣਾ ਹੈ ਜਿਹਨੂੰ ਭਾਵੇਂ ਅਸੀਂ ਖਿੱਤਿਆਂ 'ਚ ਵਰਗਾਂ 'ਚ ਵੰਡ ਲੈਂਦੇ ਹਾਂ, ਪਰ ਅਸਲ 'ਚ ਸਾਰੇ ਵਰਗ ਤੋੜਨ ਦੇ ਸਮਰੱਥ ਨੇ। ਹੁਣ ਸਾਡੇ ਸਾਹਮਣੇ ਜਿਹੜਾ ਜੱਥਾ ਵਿਰਾਜਮਾਨ ਹੈ, ਜਿਨ੍ਹਾਂ ਨੂੰ ਆਪਾਂ ਨੇ ਸ਼ਰਵਣ ਕਰਨਾ ਹੈ, ਸਰਦਾਰ ਸੁਖਦੇਵ ਸਿੰਘ ਨਾਮਧਾਰੀ ਹੋਰਾਂ ਦਾ, ਮੈਨੂੰ ਨਹੀਂ ਲੱਗਦਾ ਕਿ ਕੋਈ ਜਾਣ ਪਛਾਣ ਦੇ ਮੁਹਤਾਜ ਨੇ ਉਹ। ਉਹਨਾਂ ਨੂੰ ਕੀ ਕਿਹਾ ਜਾ ਸਕਦਾ, ਕਾਹਦੀ ਕਮੀ ਹੋ ਸਕਦੀ ਹੈ ਉਹਨਾਂ ਦੀ ਕਿਸੇ ਵੀ ਕਲਾ 'ਚ, ਜਿਨ੍ਹਾਂ 'ਤੇ ਸਤਿਗੁਰੂ ਜਗਜੀਤ ਸਿੰਘ ਜੀ ਹੋਰਾਂ ਦਾ ਆਪਣਾ ਵਰਦ ਹਸਤ ਰਿਹਾ ਹੋਵੇ ਅਤੇ ਉਹਨਾਂ ਦੀ ਗਾਈਡੈਂਸ ਅੰਦਰ ਜਿਨ੍ਹਾਂ ਨੇ ਸੰਗੀਤ ਦੀ ਵਿੱਦਿਆ ਹਾਸਲ ਕੀਤੀ ਹੋਵੇ। ਅਤੇ ਉਸ ਤੋਂ ਬਾਅਦ ਉਸਤਾਦ ਮਹਿੰਦਰ ਸਿੰਘ ਜੀ, ਅਤੇ ਬਹੁਤ ਸਖਤ ਜਾਣੇ ਜਾਂਦੇ ਪਰਫੈਕਸ਼ਨਿਸਟ ਜਿਨ੍ਹਾਂ ਨੂੰ ਨਾਮਧਾਰੀ ਸੰਪਰਦਾਇ 'ਚ ਕਿਹਾ ਜਾਂਦਾ, ਉਸਤਾਦ ਹਰਭਜਨ ਸਿੰਘ ਜੀ ਹੋਰਾਂ ਦੇ ਰਹਿਨੁਮਾਈ ਜਿਨ੍ਹਾਂ ਨੂੰ ਪ੍ਰਾਪਤ ਹੋਈ ਹੋਵੇ। ਇਹਨਾਂ ਨੇ ਗੁਰਬਾਣੀ ਦੀਆਂ ਬਹੁਤ ਰਵਾਇਤੀ ਪੁਰਾਤਨ ਕੰਪੋਜੀਸ਼ਨ ਲੈ ਕੇ ਪੂਰੀ ਦੁਨੀਆ 'ਚ ਆਪਣੀ ਕਲਾ ਦਾ ਮੁਜ਼ਾਹਰਾ ਕੀਤਾ। ਗੁਰਬਾਣੀ ਨੂੰ ਸਾਰੀ ਦੁਨੀਆ ਤੱਕ ਲੈ ਕੇ ਜਾਣ ਦਾ ਉਪਰਾਲਾ ਕੀਤਾ। ਅੱਜ ਇਹਨਾਂ ਨੇ ਸਾਨੂੰ ਜਿਹੜੇ ਰਾਗਾਂ ਨਾਲ ਅਸੀਂ ਸਰਵਣ ਕਰਨੇ ਨੇ, ਇਹਨਾਂ ਕੋਲੋਂ ਜਿਹੜੇ ਰਾਗ, ਉਹ ਤਿੰਨ ਰਾਗ ਨੇ। ਪਹਿਲਾ ਰਾਗ ਭੋਪਾਲੀ, ਜਿਹਦੀਆਂ ਦੋ ਰੀਤਾਂ ਹੁੰਦੀਆਂ ਨੇ ਅਤੇ ਦੋਨੋਂ ਰੀਤਾਂ ਅਸੀਂ ਸਰਵਣ ਕਰਾਂਗੇ। ਇਸੇ ਤਰ੍ਹਾਂ ਰਾਗ ਮਾਲਕਾਂਸ, ਉਹਦੀਆਂ ਵੀ ਦੋ ਰੀਤਾਂ ਹੁੰਦੀਆਂ ਨੇ ਅਤੇ ਦੋਨੋਂ ਹੀ ਰੀਤਾਂ ਅਸੀਂ ਸਰਵਣ ਕਰਾਂਗੇ। ਅਤੇ ਤੀਜਾ ਰਾਗ ਭੈਰਵੀ, ਇਹਨਾਂ ਨੇ ਸਾਡੇ ਨਾਲ ਸਾਂਝਾ ਕਰਨਾ। ਸ਼ਾਇਦ ਉਹ ਸਾਨੂੰ ਵੱਖਰੀ ਕਿਸਮ, ਇੱਕ ਵੱਖਰੀ ਗੱਲ ਲੱਗੇ ਅਤੇ ਓਨਾ ਹੀ ਸਾਡਾ ਰੂਹਾਨੀ ਆਨੰਦ ਅਸੀਂ ਮਾਣੀਏ ਜਿਹਦੀ ਆਸ ਨਾਲ ਅਸੀਂ ਬੈਠੇ ਹਾਂ। ਅਤੇ ਮੈਂ ਉਮੀਦ ਕਰਦਾ ਕਿ ਸਤਿਗੁਰੂ ਇਹਨਾਂ 'ਤੇ ਮਿਹਰ ਦਾ ਹੱਥ ਰੱਖਣ, ਸਰਦਾਰ ਸੁਖਦੇਵ ਸਿੰਘ ਅਤੇ ਸੰਤਾ ਸਿੰਘ ਹੋਰੀ।
आदरणीय परम सत्कार योग गुणीजन, आप सबको हमारा सादर प्रणाम, सत श्री अकाल। असी जो शब्द गायन करने जा रहे हैं, दशमेश पिता गुरु गोविंद सिंह जी दी 350 साल प्रकाश नूं समर्पित शब्द, तही प्रकाश हमारा पयो पटना शहर बिखै पग लयो। मेरे नाल मेरा बेटा संता सिंह नाल साहित देंगे, तबले ते ज्ञान सिंह पखावज ते, तार शहनाई ते
श्री पवित्र सिंह राग भोपाली तो से शुरू कर जा रहे हैं। आप जी प्यार ना श्रवण करो। तरजियड़े एक टेक तू लाहे प्रकाश
ga ba da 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 ba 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 ga re ga ba da ba ga re ga sa sa ta pra
अवतार बिखर पवनय पवनय Gaba da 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 ba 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 ga di ga ba da ba ga da ba da ba ba ga di ga ba da ba ga di sa da ba ga di sa da ba ga di sa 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 ta ga ga che sa re ga re ga ba ga ba da ba ba ga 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 di sa da sa sa ba ba da sa re ga re ga sa ga re ga sa ga re ga da ga re ga ba da da re ga ga ni da da la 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 pa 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 ga re da da la la ma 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 ga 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 ni da ta hi pra ga ye gare bagare gagare gare sada sare gare gare re gagare re gaga sare gaga sare gaga pada sare gare bagare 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 gagare re re sada sada sare ga bagare sada ba ba ga re ga ba da ba ga da ba ga sare ga ba da sa sare ga ba da sa sare ga ba da sa ga ba ma ga ra ma Ah!
एक भाई नंद लाल जी दी गंजनामा नासरो मंसूर गुरु गोविंद से Yeah.
पसरो मन सूल कुल गोविंद कुल गोविंद कुल गोविंद पसरो मन सूल कुल गोविंद हक हक Yeah.
Say,
ਬਾਲ ਕੌਂਸ ਦੇ ਵਿੱਚ ਇੱਕ ਤਾਲੇ 'ਚ ਦੇਹ ਸ਼ਿਵਾ ਬਰਮੋਹ ਇਹ ਹੈ ਸ਼ੁਭ ਕਰਮਨ ਤੇ ਕਬੂਲ ਨਾ ਡਰ। ਫਿਰ ਉਸ ਤੋਂ ਬਾਅਦ ਇੱਕ ਦਸਮ ਪਾਤਸ਼ਾਹ ਜੀ ਦੀ ਰਚਿਤ ਬਾਣੀ ਵਿੱਚੋਂ ਝਾਗੜਦੰਗ ਨਾਗੜਦੰਗ ਬਾਗੜਦੰਗ ਆਜੇ, ਇਹ ਬੜੀ ਖੂਬਸੂਰਤ ਚੀਜ਼ ਹੈ। ਦਸ ਦਸ ਮਿੰਟ ਵਾਸਤੇ ਆਪ ਜੀ ਅੱਗੇ ਤੋਂ
डरो अरे सो जब जाए लरो न डरो अरे सो जब जाए लरो न डरो अरे सो जब जाए लरो Gama da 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 ma ga sa da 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 da
Nagardan thagardan bagardan baje thagardan nagardan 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 bagardan baje. Kaisi bani uchri hai Guru Gobind Singh Pasha ji ne. Jagardan nagardan bagardan baje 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 bagardan baje bagardan baje jagardan nagardan bagardan baje jagardan nagardan baje jagardan nagardan bagardan baje bagardan baje jagardan nagardan bagardan baje jagardan nagardan kadari kadakam kagardan kati katari kadakam kagardan kati katari kadakam kagardan kati katari kadakam kagardan tirangu pakkam kadakam kagardan tirangu pakkam kadakam kagardan nagardan bagardan kagardan nagardan bagardan kagardan nagardan bagardan kagardan nagardan bagardan kagardan nagardan bagardan. Ah,
ਪੈਰਵੀ ਦੇ ਵਿੱਚ ਇੱਕ ਭਾਈ ਨੰਦ ਲਾਲ ਜੀ ਦੀ ਗਜ਼ਲ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਉਸਤਤੀ ਦੇ ਵਿੱਚ ਦੀਨ ਦੁਨੀਆ ਦਰ ਕਮੰਦੇ ਆਪ ਰੀ ਰੁਖ ਸਾਰੇ ਮਾਂ ਹਰ ਦੁਆਲਮ ਕੀਮਤੇ ਜ਼ਕ ਤਾਰ ਮੂਏ ਜਾ ਰਹੇ ਮਾਂ Thank you.
Sarma
ਉੱਥੇ ਸ਼ਬਦਾਂ ਨੂੰ ਬੱਦਲਾਂ ਤੇ ਤੋਪਾਂ ਵਾਂਗ ਗਰਜਦੇ, ਬਿਜਲੀ ਵਾਂਗ ਕੜਕਦੇ ਸੁਣਿਆ ਗਿਆ ਹੋਵੇ, ਤੇ ਫੇਰ ਗਜ਼ਲ ਦੇ ਰੂਪ ਚ ਉਹਨਾਂ ਨੂੰ ਮਿੱਠੀ ਠੰਡੀ ਰੌਣਕਦੀ ਪੌਣ ਵਾਂਗ ਵਹਿੰਦੇ ਸੁਣਿਆ ਗਿਆ ਹੋਵੇ, ਉੱਥੇ ਕਿਹੜੇ ਸ਼ਬਦ ਆ ਸਕਦੇ ਨੇ, ਕਿਹੜੇ ਬੰਦਾ ਪ੍ਰਸ਼ੰਸਾ ਚ ਕਹਿ ਦੇਵੇ। ਮੈਂ ਬੇਨਤੀ ਕਰਾਂਗਾ ਅਕਾਦਮੀ ਦੇ ਸਕੱਤਰ ਸਰਦਾਰ ਗੁਰਪ੍ਰੀਤ ਸਿੰਘ ਗੁਰਾਇਆ ਹੋਣਾ ਨੂੰ ਕਿ ਉਹ ਇਹਨਾਂ ਕਲਾਕਾਰਾਂ ਦਾ ਫੁੱਲਾਂ ਨਾਲ ਸਵਾਗਤ ਕਰਨ ਲਈ, ਸਰਦਾਰ ਇੰਦਰਜੀਤ ਸਿੰਘ ਕਾਮੀ ਕਾਜ਼ੇ ਬੜੂ ਸਾਹਿਬ ਤੋਂ, ਭਾਈ ਚਰਨਜੀਤ ਸਿੰਘ, ਸਰਦਾਰ ਅਮਰਜੀਤ ਸਿੰਘ ਅਤੇ ਬਲਜੀਤ ਸਿੰਘ ਹੋਰੀ ਜਿਹੜੇ ਗਵਰਨਿੰਗ ਬੋਡੀ ਦੇ ਮੈਂਬਰ ਨੇ, ਉਹਨਾਂ ਨੂੰ ਲੈ ਕੇ ਫੁੱਲਾਂ ਦੀ ਇੱਕ ਮਹਿਕ ਇਹਨਾਂ ਕਲਾਕਾਰਾਂ ਨੂੰ ਅੱਜ ਜਿਸ ਤਰ੍ਹਾਂ ਤੁਸੀਂ ਸਾਰੇ ਹੁੰਮ ਹੁਮਾ ਕੇ ਪਹੁੰਚੇ ਅਤੇ ਜਿਸ ਤਹੱਮਲ ਸ਼ਰਧਾ ਅਤੇ ਮਾਣ ਨਾਲ ਤੁਸੀਂ ਗੁਰਬਾਣੀ ਗਾਇਨ ਨੂੰ ਮਾਣਿਆ, ਉਮੀਦ ਕਰਦੇ ਹਾਂ ਕਿ ਕੱਲ੍ਹ ਨੂੰ ਇਸੇ ਤਰ੍ਹਾਂ ਠੀਕ ਸਮੇਂ 'ਤੇ ਇਸ ਤੋਂ ਵੀ ਵੱਧ ਗਿਣਤੀ 'ਚ ਹੁੰਮ ਹੁਮਾ ਕੇ ਆਪਾਂ ਸਾਰੇ ਪਹੁੰਚਾਂਗੇ। ਕੱਲ੍ਹ ਇਸ ਸਮਾਗਮ ਦਾ ਸਮਾਪਤੀ ਦਿਨ ਹੋਵੇਗਾ। ਅਰਦਾਸ ਕਰੀਏ ਕੱਲ੍ਹ ਫਿਰ ਮਿਲਾਂਗੇ, ਫਿਰ ਸ਼ਬਦ ਗਾਇਨ ਸੁਣਾਂਗੇ, ਮਾਣਾਂਗੇ ਅਤੇ ਚੇਤੇ 'ਚ ਸੱਜਣੀਆਂ ਰਹਿ ਜਾਣ ਵਾਲੀਆਂ ਗੁਰਬਾਣੀ ਦੀਆਂ ਰਹਿਮਤਾਂ ਆਪਣੇ ਨਾਲ ਜਾਣਗੀਆਂ। ਮਿਹਰਬਾਨੀ।